बिस्मिल्लाहिर्रहमानिर्रहीम अस्सलामुअलैकुम नाज़रीन, तुसी वेख रहे हो एआर न्यूज़ ते प्रोग्राम फिल्मी रंग दे नाल। मैं वहां तुहाडा मेज़बान अकरम राठ। जिवें तुसी जानदे हो कि इस प्रोग्राम दे विच पाकिस्तानी फिल्मां दे बारे च असी तुहाडे नाल गलबात करने आ और तुहानूं इनफॉर्मेशन देने आ कि कीहड़ी फिल्म कीहड़े साने च रिलीज़ हुई और इहदे अदाकार कीहड़े सन और इहदे मौसीकार कीहड़े सन और किन्ने इहदे गाने सन और कीहड़े कीहड़े गाने सुपर हिट साबित होए जिहड़े अज वी सुणी ते बड़ा अच्छा लगदा है। और नाज़रीन, सब तो वड्डी गल है कि साडे जिहड़े मुस्तकिल नाज़रीन ने और खसूसी दिलचस्पी रखते ने साडे प्रोग्राम की और सुनते ने और कहे बगाए सानू कॉल भी करते ने और अपनी पसंदीदगी का इजहार भी करते ने और मैं समझना कि उन्हां दा नाम लैना बड़ा जरूरी है। ये लाहौर तो ने अमजद परवेज खोकर साहब ने और जहाँजेब खां काकड़ साहब ने जिहड़े अपना कोल वाले तो ताल्लुक रखते ने ज़िला गुजरां वाले तो और उस्मान भुट्टा साहब ने सदारती अवार्ड याफ्ता ने और गुजरां वाले तो हफीज साहब ने ये साढ़े खसूसी तौर पर प्रोग्राम देखते हैं। इन्हों तो अलावा भी प्रोग्राम देखते हैं जेडे असी इस तो पहले प्रोग्राम में असी उन्होंने नाम लै चुके हैं और मजीद ही साढ़े दोस्त अहबाब है ने इंशाअल्लाह ताला असी वक्तन फक्तन अगले प्रोग्राम में इन्हों के नाम जरूर लवेंगे। तो अज के प्रोग्राम में असी अरशद खोकर साहब को पूछने कि 1969 किनिया फिल्मा रिलीज़ हुई, किनिया सुपर हिट साबित हुई और किनिया फिल्मा फ्लाप हुई और केड़ी फिल्म का केड़ा गाना ज़्यादा मकबूल होया जिन्हों आज भी सुनिए तो बड़ा अच्छा लगता है। ये सब कुछ पूछने अरशद खोकर साहब को। तो ये मैं तुम्हें भी अर्ज़ करता चला कि साड़ी वीडियो लाइक तो शेयर कराया करो और साड़ा चैनल भी सबसक्राइब करो ताकि आने वाली सारी वीडियो तुम्हें मिलती रहन। तुहाड़ी मुहब्बत का बहुत शुक्रिया, तुसी साड़ा प्रोग्राम बड़े शौक नाल वेखदे हो, तुहाडा एक दफा फिर शुक्रिया। तो मजीद असी पूछने अरशद खोकर साहब को कि 1969 किनिया फिल्म रिलीज हुई, किनिया फ्लाप हुई, किनिया सुपर हिट साबित हुई, तो आओ इन्हों को जानने। जी अरशद खोकर साहब जी, राठ साहब 1969 के सेंचुरी तो ना हो सकी, 90 प्लस फिल्म 95 सन गल पंजाबी ते उर्दू सारियाँ। अच्छा, जिन्हें पंजाबी फिल्म जो नाकाम हुई उस दिलबर जानी, विसाखी, प्यार दा पल्ला, हैदर खां, पंछी दे परदेसी, सौ दिन चोर दा, गैरतमंद, भाइयां दी जोड़ी, रन मुरीद, शेर जवान, हकीम जी, खास कर बड़ा शानदार गाना सी, मेरे पैर ने जमीन उत्ते टिकदे, माही ने मैदान जिते, अगजाला ते सुजीत दी फिल्म थी। अच्छा, नकाम, कौल करार, पत्थर ते लीक, फिर यमला जट्ट दे गाने बड़े अच्छे सन, जरा ठहर जावे चोरी चोरी कुछ असी भी चन्ना तेरे लगदे, लेकिन नकाम, ढोल सिपाही, कूंज विछड़ गई, वीर प्यारा, दुल्ला हैदरी, दुल्ला बाजी जित ली, ओ बाजी जित ली, जिंद प्यार दे नामे ला के, छल्ला पाया, छल्ला पाया मैं सोने ढोल दा, क्यों बहुत शानदार गाना फरदौस दे गाने पिछे होया जियो ढोला। ये सारिया फिल्मां राठ साहब नाकाम हुई जिन्हां ने दरम्याने दे जो बिजनेस किया वह सन निक्के हुंदियां दा प्यार, आंदा तेरे लई रेशमी रुमाल, वे उत्ते तेरा नां कड्या, वे मैं बड़े ही चावा नाल, फिर औखा जट, तेनू तकदी ना रजा, उमर 100 लख नैना, इक खोला इक कजा, तेनू मेरिया लजा, तेनू तकदी ना, नूरजा दा बहुत शानदार गाना सी। फिर नाजो फिल्म सी, जिवें अज चलिया तू दिल मेरा तोड़ के, इस तरह के लोग वे खिडौने भी नहीं तोड़दे, बड़ा अच्छा गाना, सोना मेरा डोला, ओ डाडा बेईमान, बहुत शानदार गाने नाजो दे। फिर लगोटिया फिल्म सी, छुप जाओ तारियो, पा दियो हनेरवे, असा इस रात दी नहीं वेखनी सवेरे, जबरदस्त, बहुत जबरदस्त गाना ए लगोटिया दा सी। दिलदार, सोनिया मनमोहनिया में दिलदारा, फरदौस दे गाना पिक्चर यूसुफ खान नाल सन, बहुत अच्छी फिल्म थी लेकिन नाकाम रही। शेरां दी जोड़ी, शेर तेरे हाथ की बिदर्दे आया नी, फुल्लां जिहा दिल तोड़ के, फिर फरदौस दे पिछले गाने बड़े अच्छे सन, गल पा के जंजीरी वाली कुर्ती नी, वेखो मैं सुपैन हो गई, गल्लां रल मिल करन सहेलियां नी, वेखो ने शुदैन हो गई, बहुत शानदार गाने सन। लच्छी, वे तू सद्या मैं उठदी आई, तेरे प्यार ने होश भलाई, माही वे मेरे हान दिया, इश्क ना पुछे जात, वग दी नदी दा पानी, जाके मुड़ नहीं आंदा, जाके जिवें जवानी, बहुत शानदार गाना नूरजहां दे बाद। शेरां दे पुत्तर शेर, कुट प्यार दी शराब वाला पी लै, बहुत शानदार फिल्म जी, लेकिन दरम्याने दा जा बिजनेस कीता। गभरू पुत पंजाब दे, मैं पासे दे सोने वर्गी सज्जन नहीं सुनिया, ये फिल्म दरम्यानी रही। फिर धी रानी, मेरी चीची दा छल्ला माई ला लिया, घर जाके शिकायत लावांगी, धी रानी दा बड़ी सुपरहिट साबित, उठे सीधे गोदे वाके, शहरी बाबू लंघदा, दरम्यानी दा जा बिजनेस कीता।
ਜੈਂਟਲਮੈਨ ਆਪਣਾ ਬਣਾ ਕੇ ਦਿਲ ਲਾ ਕੇ ਨਸ ਜਾਵੀ ਨਾ ਮੇਰੇ ਹਾਨੀਆਂ ਬਿਲਕੁਲ ਦੱਸੋ ਮੈਂ ਜਵਾਬ ਕੀ ਦੇਵਾਂ ਮੁੰਡਾ ਹਾਨ ਦਾ ਮੇਰਾ ਦਿਲ ਮੰਗਦਾ ਯਾਨੀ ਬਹੁਤ ਸ਼ਾਨਦਾਰ ਮਿਊਜ਼ਿਕ ਸੀ ਵਹੀ ਡਾ ਦੀ ਡਾਇਰੈਕਸ਼ਨ ਬੜੀ ਅੱਛੀ ਸੀ ਲੇਕਿਨ ਪਤਾ ਨਹੀਂ ਕਿਉਂ ਫਿਲਮ ਸੁਪਰਹਿਟ ਬਿਜ਼ਨਸ ਨਾ ਕਰਦੀ ਕੋਚਵਾਨ ਬੋਏ ਹੋਏ ਹੋਏ ਬੜੀ ਵੱਡੀ ਬੜੀ ਅੱਛੀ ਫਿਲਮ ਸੀ ਲੇਕਿਨ ਫਿਲਮ ਦੇ ਦਰਮਿਆਨ ਉਹ ਮਿਲ ਇੱਕ ਵਾਰ ਸਜਣਾ ਇੱਕ ਤੇ ਵਿਛੋੜਾ ਬੁਰਾ ਉੱਤੋਂ ਤੇਰਾ ਤੋੜਾ ਬੁਰਾ ਮੋਇਆ ਨੂੰ ਨਾ ਮਾਉਸਨਾ ਅਤੇ ਨਸੀਮੇ ਦੀ ਆਵਾਜ਼ ਬੜਾ ਤੇਜ਼ ਗਾਣਾ ਸੀ ਫਿਰ ਗਾਣਾ ਸੀ ਜਾ ਦਿਲ ਦੇ ਛੱਡਿਆ ਤੈਨੂੰ ਇਹ ਦਿਲਦਾਰ ਜਾਣ ਕੇ ਕੁਝ ਪਿਆਰਾ ਲਗਾ ਤਾਂ ਕੀਤਾ ਪਿਆਰ ਜਾਣ ਕੇ ਫਿਰ ਭੱਟੀ ਸਾਹਿਬ ਦਾ ਗਾਣਾ ਸੀ ਉਹ ਬੜਾ ਮਸ਼ਹੂਰ ਜ਼ਮਾਨਾ ਗੀਤ ਉਹ ਤੱਕ ਦਿਲ ਬਣੀਆਂ ਦਿਲ ਵਰਦੀਆਂ ਇੱਕ ਹਾਸੇ ਮੂੰਹ ਬੋਲ ਮੈਂ ਉੱਤੋਂ ਅੱਖਰ ਗੱਲਾਂ ਕਰਦੀ ਹਾਂ ਕਿਆ ਬਾਤ ਇਸ ਗਾਣੇ ਦੀ ਬਹੁਤ ਸ਼ਾਨਦਾਰ ਗਾਣੇ ਸਨ ਲੇਕਿਨ ਫਿਲਮ ਦੇ ਦਰਮਿਆਨੀ ਰਹੀ ਜਿਹੜੀਆਂ ਇਸ ਸਾਲ ਸੁਪਰਹਿਟ ਫਿਲਮਾਂ ਹੋਈਆਂ ਉਹ ਸਨ ਚੰਨ ਵੀਰ ਐਮ ਜੇ ਰਾਣਾ ਸਾਹਿਬ ਦੀ ਬੜੀ ਵੱਡੀ ਫਿਲਮ ਸੀ ਬਿਲਕੁਲ ਅਤੇ ਮਿਊਜ਼ਿਕ ਤਾਂ ਕਮਾਲ ਸੀ ਫਰਦੌਸ ਤਾਂ ਪੂਰੇ ਜੋਬਨ ਦੇ ਸੀ ਹਬੀਬ ਸਾਹਿਬ ਵੀ ਕਮਾਲ ਦਾ ਕੰਮ ਕੀਤਾ ਯੂਸਫ ਖਾਨ ਦਾ ਵੀ ਕੰਮ ਆਲੀਆ ਦਾ ਵੀ ਕੰਮ ਬਹੁਤ ਅੱਛਾ ਸੀ ਖਾਸ ਕਰ ਗਾਣਾ ਤੇਰੇ ਗੱਲ ਕੈਂਠਾ ਮੇਰੇ ਗੱਲ ਗਾਣੀ ਛੱਲਾ ਦੇ ਜਾ ਨਿਸ਼ਾਨੀ ਤੇਰੀ ਮਿਹਰਬਾਨੀ ਬਿਲਕੁਲ ਫਿਰ ਉਹ ਸਜਣਾ ਇਹ ਦੋ ਦਿਨ ਮੌਜ ਬਹਾਰਾਂ ਦੇ ਤੂੰ ਨਾ ਵਸਿਆ ਕੋਲ ਤੇ ਕਿਵੇਂ ਗੁਜ਼ਾਰਾਂਗੇ ਬਹੁਤ ਸ਼ਾਨਦਾਰ ਗਾਣਾ ਦੁਕਾਨਾਂ ਸੀ ਹਬੀਬ ਅਤੇ ਫਰਦੌਸ ਦੇ ਪਿਕਚਰਾਂ ਦਾ ਬਹੁਤ ਬਿਜ਼ਨਸ ਕੀਤਾ ਇਹਨੇ ਇਸ ਸਾਲ ਦੀ ਇਹ ਪਹਿਲੀ ਕਾਮਯਾਬ ਫਿਲਮ ਸੀ ਚੰਨਵੀਰ ਦੂਜੀ ਜਿਹੜੀ ਫਿਲਮ ਸੀ ਉਹ ਰਾਜਾ ਹਫੀਜ਼ ਦੀ ਵਰਿਆਮ ਸੀ ਸੁਧੀਰ ਨੇ ਆਪਣੀ ਜ਼ਿੰਦਗੀ ਦਾ ਬਿਹਤਰੀਨ ਰੋਲ ਕੀਤਾ ਉਂਝ ਤਾਂ ਉਹਨਾਂ ਮਾਂ ਪੁੱਤਰ ਵਿੱਚ ਠਾ ਵਿੱਚ ਅੰਦਾਤਾ ਬਹੁਤ ਅੱਛੇ ਰੋਲ ਕੀਤੇ ਲੇਕਿਨ ਇਹ ਵੀ ਫਿਲਮ ਉਹਨਾਂ ਨਾਲੋਂ ਘੱਟ ਨਹੀਂ ਸੀ ਹੈ ਬਹੁਤ ਸ਼ਾਨਦਾਰ ਫਿਲਮ ਸੀ ਬਹੁਤ ਮਜ਼ਾ ਆਉਂਦਾ ਵਰਿਆਮ ਫਿਲਮ ਦਾ ਸੁਧੀਰ ਸੀ ਹਬੀਬ ਸੀ ਸਲੋਨੀ ਸੀ ਅਤੇ ਸੁਧੀਰ ਨੇ ਤਾਂ ਖੈਰ ਬਹੁਤ ਜਸ਼ੀਲਾ ਕੰਮ ਕੀਤਾ ਨਾ ਬਹੁਤ ਸ਼ਾਨਦਾਰ ਚੰਦ ਆਮ ਮੈਂ ਸੀਨਾਂ ਦਾ ਮੈਂ ਜ਼ਿਕਰ ਕਰਨਾ ਵਾਂ ਪਹਿਲਾ ਸੀਨ ਤਾਂ ਉਹ ਸੀ ਜਦੋਂ ਸੁਧੀਰ ਨੂੰ ਪਤਾ ਲੱਗਦਾ ਕਿ ਮੇਰੇ ਪਿਓ ਨੂੰ ਕਤਲ ਕੀਤਾ ਗਿਆ ਉਹ ਫਿਰ ਆਪਣੀ ਮਾਂ ਨੂੰ ਬੰਦੂਕ ਰੱਖ ਕੇ ਆਪਣੀ ਕੰਨ ਪਟੇ 'ਤੇ ਆਪਣੀ ਮਾਂ ਨੂੰ ਦੱਸਦਾ ਨਾ ਮਾਂ ਮੈਨੂੰ ਉਹ ਬੰਦੇ ਦਾ ਨਾਂ ਦੱਸ ਉਹ ਕੌਣ ਸੀ ਜਿਹਨੇ ਸਾਡੇ ਪਿਓ ਨੂੰ ਕਤਲ ਕੀਤਾ ਸੀ ਅਗਰ ਤੂੰ ਨਾ ਦੱਸਿਆ ਤਾਂ ਮੈਂ ਕੰਨ ਪਟੀ 'ਤੇ ਉਹਨੇ ਮਾਰ ਕੇ ਪਿਸਤੌਲ 'ਤੇ ਤੇਰੇ ਪੈਰਾਂ 'ਚ ਡਿੱਗ ਪਾਂਗਾ ਉਹ ਆਉਂਦੀ ਅੱਛਾ ਮੈਂ ਦੱਸਦੀ ਹਾਂ ਫਲਾਣਾ ਦਿਲਾਵਰ ਖਾਂ ਹੀ ਫਿਰ ਸੁਧੀਰ ਨੂੰ ਆਉਂਦਾ ਪਿਓ ਨੂੰ ਮਿਲਣ ਦਾ ਚਾਹ ਤਾਂ ਬੜਾ ਸੀ ਲੇਕਿਨ ਹੁਣ ਪਿਓ ਨੂੰ ਉਦੋਂ ਹੀ ਮਿਲਾਂਗਾ ਜਦੋਂ ਮੈਂ ਉਹਦੇ ਕਾਤਲ ਨੂੰ ਬਦਲਾ ਲੈ ਕੇ ਆਵਾਂਗਾ ਇਹ ਸੀ ਪਹਿਲਾ ਸੀਨ ਬੜਾ ਜ਼ਬਰਦਸਤ ਦੂਸਰਾ ਸੀਨ ਉਹ ਸੀ ਫਿਲਮ ਦਾ ਬੜਾ ਜ਼ਬਰਦਸਤ ਜਦੋਂ ਸਲਮਾ ਮੁਮਤਾਜ਼ ਸੁਧੀਰ ਦੇ ਮੂੰਹ 'ਤੇ ਚਪੇੜ ਮਾਰਦੀ ਹੈ ਅਤੇ ਉਹਨੂੰ ਕਹਿੰਦੀ ਹੈ ਵੀ ਬਗੈਰ ਤਾਂ ਤੂੰ ਉਹਦੇ ਪਿਓ ਦਾ ਬਦਲਾ ਲੈਣ ਗਿਆ ਸੈਂ ਅਤੇ ਉਹਨਾਂ ਦੀ ਇੱਜ਼ਤ ਚੁੱਕ ਲਿਆਇਆ ਉਹ ਸੁਧੀਰ ਬੜਾ ਪਰੇਸ਼ਾਨ ਹੁੰਦਾ ਆਉਂਦਾ ਮਾਂ ਮੈਂ ਤਾਂ ਦਾਰੇ ਡਾਕੂ ਕੋਲੋਂ ਉਹਨਾਂ ਦੀ ਇੱਜ਼ਤ ਬਚਾ ਕੇ ਲਿਆਇਆ ਵਾਂ ਅਤੇ ਉਹ ਫਿਰ ਸਲਮ ਦੱਸਦੇ ਉਹ ਤੇਰੀ ਭੈਣ ਨੂੰ ਚੁੱਕ ਕੇ ਲੈ ਗਿਆ ਨਹੀਂ ਫਿਰ ਸੁਧੀਰ ਦਾ ਜਾਣਾ ਸੁਧੀਰ ਜਦੋਂ ਜਾਂਦਾ ਅਤੇ ਉਹ ਨਬੀਲਾ ਆਪਣੀ ਇੱਜ਼ਤ ਬਚਾਉਣ ਲਈ ਆਪਣੇ ਆਪ ਨੂੰ ਗੋਲੀ ਮਾਰ ਲੈਂਦੀ ਹੈ ਫਿਰ ਸੁਧੀਰ ਦੇ ਉੱਤੇ ਡਾਇਲੋਗ ਸੁਣਨ ਵਾਲੇ ਨੇ ਆਉਂਦਾ ਭੈਣਾ ਮੈਂ ਮੌਤ ਦੇ ਪੈਰਾਂ ਵਿੱਚ ਤਾਂ ਬੀੜੀਆਂ ਨਹੀਂ ਪਾ ਸਕਿਆ ਲੇਕਿਨ ਮੈਂ ਤੇਰੇ ਅੱਖਾਂ 'ਚ ਆਏ ਅਥਰੂਆਂ ਨਾਲ ਵਾਅਦਾ ਕਰ ਲਵਾਂ ਕਿ ਮੈਂ ਇਸ ਜ਼ਹਿਰ ਦਾ ਦੀਆਂ 7 ਪੁਸ਼ਤਾਂ ਇਹਨਾਂ ਅਥਰੂਆਂ 'ਚ ਡੁਬੋ ਦਿਆਂਗਾ ਬਹੁਤ ਜੋਸ਼ੀਲੇ ਸੀਨ ਨੇ ਸੁਧੀਰ ਦੇ ਜਿਹੜੇ ਨੇ ਫਿਰ ਇੱਕ ਸੀਨ ਬੜਾ ਜ਼ਬਰਦਸਤ ਹੋਰ ਹੈ ਜਦੋਂ ਸਲਮ ਦਾਸ ਦੀ ਜੋ ਡੈੱਡ ਬਾਡੀ ਨਬੀਲਾ ਦੀ ਆਉਂਦੀ ਹੈ ਕਾਲੇ 'ਚ ਤੋਂ ਆਉਂਦੀ ਹੈ ਵੀ ਤੂੰ ਤਾਂ ਵੀਰਾਂ ਤੂੰ ਬਾਗਾਂ ਫੜਨੀਆਂ ਸਨ ਓਏ ਹੋਏ ਬੜਾ ਜ਼ਬਰਦਸਤ ਸੀਨ ਵੀ ਤੂੰ ਪਹਿਲਾਂ ਹੀ ਮਰ ਗਈ ਹੈ ਬਹੁਤ ਸ਼ਾਨਦਾਰ ਸੀਨ ਸਨ ਬੜਾ ਬੜੀ ਜੋਸ਼ੀਲੀ ਫਿਲਮ ਸੀ ਸੁਧੀਰ ਦਾ ਹਬੀਬ ਦਾ ਅਤੇ ਕਮਾਲ ਕੰਮ ਸੀ ਹਬੀਬ ਤਾਂ ਘਰ ਪੜ੍ਹਨ ਗਿਆ ਹੁੰਦਾ ਸ਼ਹਿਰ ਦਾ ਘੱਟ ਕੰਮ ਸੀ ਸੁਧੀਰ ਨੇ ਤਾਂ ਕਮਾਲ ਕੀਤਾ ਨਬੀਲਾ ਜਿਹੜੀ ਇਹਨਾਂ ਦੀ ਭੈਣ ਬਣੀ ਹੈ ਉਸਦਾ ਵੀ ਕਮਾਲ ਕਰ ਮੇਰੀ ਫੇਵਰੇਟ ਅਦਾਕਾਰਾ ਹੈ ਹਾਂਜੀ ਫਿਰ ਇਸ ਦੇ ਜਿਹੜੇ ਗਾਣੇ ਸਨ ਬੜੇ ਕਮਾਲ ਸਨ ਜਾਂ ਖਾਸ ਕਰ ਸੁਧੀਰ ਅਤੇ ਹਬੀਬ ਦਾ ਜਿਹੜਾ ਗਾਣਾ ਪਿਕਚਰਾਈਜ਼ ਹੋਇਆ ਐ ਮਾਂ ਸਾਡੀ ਬੁੱਲੀਆਂ ਤੋਂ ਫਿਰ ਇਸ ਗਾਣੇ ਦਾ ਜਿਹੜਾ ਨਬੀਲਾ ਦਾ ਗਾਣਾ ਨੀ ਮੈਨੂੰ ਦੇਓ ਵਧਾਈਓ ਸਹੀਓ ਨੀ ਬਹੁਤ ਸ਼ਾਨਦਾਰ ਗਾਣਾ ਫਿਰ ਮੈਨੂੰ ਤੇਰੇ ਭੈਣ ਭੁਲੇਖੇ ਹਾਏ ਵੀ ਜਿੰਨਾ ਅੱਲਾ ਦੇ ਲੇਖੇ ਬਹੁਤ ਗਾਣਾ ਨੂਰ ਜ਼ਿਆਦਾ ਸ਼ਾਨਦਾਰ ਅਤੇ ਬਹਰਹਾਲ ਇਹ ਸੁਧੀਰ ਦੀ ਜ਼ਿੰਦਗੀ ਦੀ ਹੈ ਬਿਹਤਰੀਨ ਫਿਲਮ ਸੀ ਵਰਿਆਮ ਬਹੁਤ ਬਿਜ਼ਨਸ ਕੀਤਾ ਇਹਨੇ ਉਹ ਪਿਆ ਜਾਂਦਾ ਵੇਖੋ ਯਾਰੀਆਂ ਜਿਹਨੇ ਕਦੀ ਯਾਰਾਂ ਕੋਲੋਂ ਕੁਝ ਵੀ ਨਾ ਮੰਗਿਆ ਇਹ ਵੀ ਇਸ ਮਸੂਰਾਂ ਦੀ ਆਵਾਜ਼ ਗਾਣਾ ਸੀ ਬਹਰਹਾਲ ਬਹੁਤ ਚੱਲੀ ਹੈ ਫਿਲਮ ਅਗਲੀ ਫਿਲਮ ਜਿਹੜੀ ਕਾਮਯਾਬ ਸੀ ਉਹ ਸੀ ਦਿਲਾਂ ਦੇ ਸੌਦੇ ਇਸ ਕਹਾਣੀ ਦੇ ਪਾਕਿਸਤਾਨ ਨੇ ਬਹੁਤ ਸਾਰੀਆਂ ਫਿਲਮਾਂ ਬਣੀਆਂ ਨੇ ਅੰਜਮਨ ਵੀ ਉਹਨਾਂ ਸ਼ਾਮਿਲ ਹੈ ਬਹੁਤ ਕਾਮਯਾਬ ਫਿਲਮ ਹੋਈ ਹੈ
ਬਹੁਤ ਸ਼ਾਨਦਾਰ ਬਿਜ਼ਨਸ ਕੀਤਾ ਇਹਨੇ ਨਗਮਾ ਤੇ ਫਰਦੌਸ ਦਾ। ਬਿਲਕੁਲ ਇਹਦੇ ਦੋ ਸਾਡੀਆਂ ਚੁੜਦੀਆਂ ਹੀਰਾਂ। ਅੱਛਾ ਅੰਜਮਨ ਦੀ ਐਂਟਰੀ ਹੈ ਇਸ ਫਿਲਮ ਦੇ ਵਿੱਚ? ਦਿਲਾਂ ਸੌਦੇ ਨਹੀਂ, ਉਹ ਤਾਂ 80 'ਚ ਆਈ ਹੈ ਅਤੇ ਮੈਂ 70 ਦੀ ਫਿਲਮ ਹੈ, 69 ਦੀ ਫਿਲਮ ਹੈ। ਬਹੁਤ ਸ਼ਾਨਦਾਰ ਗਾਣੇ ਬੜੇ ਅੱਛੇ ਸਨ, ਫਿਲਮ ਬੜੀ ਅੱਛੀ ਸੀ, ਕਹਾਣੀ ਬੜੀ ਅੱਛੀ ਸੀ। ਫਰਦੌਸ ਨੇ ਅਨਮਾਸ ਬਾਈ ਦੇ ਕਿਰਦਾਰ ਐਸਾ ਕੀਤਾ ਕਿ ਤੋਹਫ਼ਾ ਨੇ ਵੀ ਮੂੰਹ ਵਿੱਚ ਉਂਗਲੀਆਂ ਨਹੀਂ ਲਈਆਂ ਸਨ। ਕਿ ਫਿਰ ਮਦਰ ਸ਼ਾਹ ਦਾ ਬੜਾ ਅੱਛਾ ਕੰਮ ਹੈ, ਮਦਰ ਸ਼ਾਹ ਦੀ ਕੁੜੀ ਹੁੰਦੀ ਹੈ ਫਰਦੌਸ, ਅਤੇ ਅਸਦ ਵਾਲੀ ਜੇਲੇ ਜਿਹਨੂੰ ਆਪਣਾ ਪਿਓ ਬਣਾ ਲੈਂਦਾ ਮਦਰ ਸ਼ਾਹ ਨੂੰ। ਜਦੋਂ ਮਦਰ ਸ਼ਾਹ ਜੇਲੇ ਛੁੱਟ ਕੇ ਆਉਂਦਾ ਅਤੇ ਅਸਦ ਵਾਲੀ ਦੇ ਡੇਰੇ 'ਤੇ ਆਉਂਦਾ ਅਤੇ ਉਹਨੂੰ ਆਉਂਦਾ ਆ ਕੇ ਕਿ ਐਸਾ ਮੇਰੀ ਧੀ ਗੁੰਮ ਹੋਈ ਹੈ, ਉਹਨੂੰ ਲੱਭਣ ਆਇਆ ਮੈਂ, ਅਤੇ ਮੇਰੀ ਮਦਦ ਕਰ ਕੁਛ। ਅਸਦ ਵਾਰੀ ਅਨਮਾਸ ਬਾਈ ਦਾ ਡੈਡਲੀ ਆਸ਼ਕ ਹੁੰਦਾ, ਬੜਾ ਆਸ਼ਕ ਉਹਦੇ ਪਿੱਛੇ ਪਿਆ ਹੁੰਦਾ। ਜਦੋਂ ਉਹਨੂੰ ਪਤਾ ਲੱਗਦਾ ਕਿ ਉਹ ਮੇਰੇ ਪਿਓ ਦੀ ਧੀ ਹੈ, ਉਹਦੇ ਪੈਰਾਂ 'ਚ ਡਿੱਗ ਪੈਂਦਾ, ਆਉਂਦਾ ਅੱਜ ਤੋਂ ਅਨਮਾਸ ਮੇਰੀ ਭੈਣ ਹੈ। ਬਹੁਤ ਸ਼ਾਨਦਾਰ ਜੈਨੂਅਨ ਚੀਜ਼ਾਂ। ਫਿਰ ਅਫਜ਼ਲ ਖਾਨ ਜਿਹੜਾ ਸਾਡਾ ਨਵਾਂ ਅਕਮਲ ਹੈ, ਉਹਨੇ ਵੀ ਇਸ ਫਿਲਮ ਵਿੱਚ ਡਾਇਲੋਗ ਬੋਲੇ ਨੇ। ਅਸਦ ਵਾਰੀ ਆਉਂਦਾ ਸਾਡੇ ਅਕਮਲ ਯਾਰ ਦਾ ਸੁਣਾ ਉਹਦੇ ਡਾਇਲੋਗ। ਅਫਜ਼ਲ ਖਾਨ ਦੀ ਇੰਟਰਵਿਊ ਪਹਿਲੀ ਦਫ਼ਾ ਹੋਈ ਹੈ, ਪਰ ਬਹੁਤ ਵੱਡੀ ਫਿਲਮ ਸੀ, ਗਾਣੇ ਬਹੁਤ ਅੱਛੇ ਸਨ, ਬਹੁਤ ਫਿਲਮ ਚੱਲੀ ਹੈ ਵੀ। ਅਗਲੀ ਜਿਹੜੀ ਫਿਲਮ ਹੈ ਉਹ ਜਿੰਦ ਜਾਨ। ਜਿੰਦ ਜਾਨ ਸਮਝੋ ਦੋ ਤਿੰਨ ਲਿਹਾਜ਼ ਨਾਲ, ਮਿਊਜ਼ਿਕ ਡਾਇਰੈਕਟਰ ਵੀ ਉਹੀ ਸੀ, ਡਾਇਰੈਕਸ਼ਨ ਵੀ ਉਹੀ ਸੀ, ਕਾਸਟ ਵੀ ਸੱਜਣ ਪਿਆਰੇ ਵਾਲੀ ਸੀ, ਯਾਨੀ ਕਿ ਸਮਝੋ ਕਾਰਬਨ ਕਾਪੀ ਸੀ ਮੁਕੰਮਲ ਤੌਰ 'ਤੇ ਸੱਜਣ ਪਿਆਰਾ ਦੀ। ਅਤੇ ਬਾਹਰ ਭੱਟੀ ਬਰਾਦਰਾਂ ਦੀ ਫਿਲਮ ਸੀ ਆਪਣੀ, ਉਹਨਾਂ ਦੀ ਸਲੋਨੀ ਰਾਣੀ ਪੱਟੀ ਕੈਫੀ ਛਾਏ ਸਨ ਫਿਲਮ ਵਿੱਚ। ਬਹੁਤ ਅੱਛਾ ਮਿਊਜ਼ਿਕ ਸੀ, ਮਿਊਜ਼ਿਕ ਤਾਂ ਉਹਨਾਂ ਦੇ ਬਹੁਤ ਛੋਟੀ ਜਿਹੀ ਫਿਲਮ ਸੀ, ਜਿੰਦਾ ਕਹਿ ਕੇ ਜਾਨ ਸੱਜਣਾ, ਸ਼ਾਲਾ ਰਵੇਂ ਜਵਾਨ ਸੱਜਣਾ। ਫਿਰ ਉਹ ਗਾਣਾ ਸੀ ਜਿਹੜਾ ਅੱਜ ਮੁੱਖ ਅਤੇ ਮੁਹੱਬਤਾਂ ਦੀ ਲਾਲੀ, ਬਿਲਕੁਲ ਅੱਜ ਮੁੱਖ ਅਤੇ ਮੁਹੱਬਤਾਂ ਦੀ ਲਾਲੀ, ਬਹੁਤ ਸ਼ਾਨਦਾਰ। ਫਿਰ ਗਾਣਾ ਸੀ ਨਹੀਂ ਜੰਮਣਾ ਹੋਰ ਕੋਈ ਤੇਰੇ ਜਿਹਾ, ਵੀ ਕਿਸੇ ਪਿਆਰ ਨਹੀਂ ਕਰਨਾ ਮੇਰੇ ਜਿਹਾ, ਬਹੁਤ ਸ਼ਾਨਦਾਰ ਗਾਣਾ ਇਹ ਮਤਲਬ ਮਿਊਜ਼ਿਕ ਸੀ। ਫਿਰ ਗਾਣਾ ਸੀ ਇੱਕ ਟੈਣੀ ਦੇ ਦੋ ਫੁੱਲ ਸਜਰੇ ਇੱਕ ਜਿੰਦ ਦੇ ਜਾਨ, ਬੜੀ ਮਿਊਜ਼ੀਕਲ ਫਿਲਮ ਸੀ, ਬਹੁਤ ਚੱਲੀ ਹੈ ਵੀ। ਚੰਨ ਮੱਖਣਾ ਸੱਜਣ ਪਿਆਰਾ ਅੰਗੂ ਇਸਨੇ ਕਾਮਯਾਬੀ ਦੇ ਝੰਡੇ ਕੱਢੇ ਸਨ, ਬਹੁਤ ਕਾਮਯਾਬ ਫਿਲਮ ਸੀ। ਅਗਲੀ ਜਿਹੜੀ ਫਿਲਮ ਹੈ ਉਹ ਐਮ ਅਕਰਮ ਸਾਹਿਬ ਦੀ ਫਿਲਮ ਸੀ ਤੇਰੇ ਇਸ਼ਕ ਨਚਾਇਆ, ਬਹੁਤ ਸ਼ਾਨਦਾਰ ਚੱਲੀ ਫਿਲਮ ਹੈ। ਬਹੁਤ ਖਾਨ ਇਸ਼ਕ ਦੀ ਕੂਕ ਸੁਣ ਕੇ ਕੋਈ ਉੱਤਰ ਪਹਾੜੋਂ ਆਇਆ ਨਗਮਾ ਦੇ ਪਿਕਚਰਾਈਜ਼ ਗਾਣਾ, ਫਿਰ ਛੇਤੀ ਬੋੜੀ ਵਿੱਚ ਬੀਬਾ ਨਹੀਂ ਤੇ ਮੈਂ ਮਰ ਗਈ ਹਾਂ। ਪਹਿਲਾਂ ਇਹ ਗਾਣਾ ਆਲੀਆ 'ਤੇ ਪਿਕਚਰਾਈਜ਼ ਹੁੰਦਾ, ਫਿਰ ਨਗਮਾ 'ਤੇ ਪਿਕਚਰਾਈਜ਼ ਹੁੰਦਾ, ਬਹੁਤ ਸ਼ਾਨਦਾਰ ਗਾਣਾ। ਆਲੀਆ ਨੇ ਜੋ ਗਾਲੇ 'ਚ ਸੱਪ ਪਾਇਆ ਸੀ, ਆਲੀਆ ਖੌਫ ਦੇ ਮਾਰੇ ਬਾਹਰ ਕੋਈ ਵੀ ਅਦਾਕਾਰ ਕੰਮ ਕਰਨ ਨੂੰ ਤਿਆਰ ਨਹੀਂ ਸੀ, ਸੱਪ ਪਾ ਕੇ ਆਲੀਆ ਨੇ ਗਾਣਾ ਪਿਕਚਰ ਦਲੇਰੀ ਕੀਤੀ। ਆਲੀਆ ਫਿਰ ਇਸ ਜਿਹੜਾ ਗਾਣਾ ਸੀ ਬੜਾ ਬਿਹਤਰੀਨ ਗਾਣਾ, ਨਸੀਮ ਬੇਗਮ ਦੀ ਆਵਾਜ਼ ਦੇ ਨਗਮਾ ਨੇ ਹੱਦ ਕੀਤੀ ਡਾਂਸ ਦੀ। ਨਹੀਂ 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 ਸੱਜਣਾ, ਬੜੀ ਦੇਰ ਤੈਨੂੰ ਦੂਰ ਦੂਰ ਰੱਖਿਆ ਨਾ, ਹੁਣ ਭਰਾ ਰਹੀ ਸੱਜਣਾ, ਯਾਨੀ ਇੱਕ ਇਹ ਵੀ ਮਿਊਜ਼ੀਕਲ ਫਿਲਮ ਸੀ ਤੇਰੀ ਇਖਤਿਆਰ। ਬਹੁਤ ਸ਼ਾਨਦਾਰ ਗਾਣੇ ਸਨ ਇਸ ਫਿਲਮ ਦੇ, ਮੁਨੱਵਰ ਜੀ ਦਾ ਮਜ਼ਾਕ ਬੜਾ ਸੀ, ਇਹ ਵੀ ਇਸ ਸਾਲ ਦੀ ਕਾਮਯਾਬ ਫਿਲਮ ਸੀ। ਹੁਣ ਜਿਹੜੀ ਫਿਲਮ ਦਾ ਮੈਂ ਜ਼ਿਕਰ ਕਰਨਾ ਉਹ ਇਸ ਸਾਲ ਦੀ ਸਭ ਤੋਂ ਸੁਪਰ ਹਿੱਟ ਅਤੇ ਕਾਮਯਾਬ ਫਿਲਮ ਸੀ, ਵਹੀਦ ਡਾਰ ਨੇ ਚਾਚਾ ਜੀ ਫਿਲਮ ਬੜੀ ਅੱਛੀ ਬਣਾਈ ਸੀ, ਲੇਕਿਨ ਇਹਨੇ ਚਾਚਾ ਜੀ ਦਾ ਵੀ ਰਿਕਾਰਡ ਤੋੜਿਆ। ਬਲਕਿ ਨਗਮਾ ਦਾ ਜਦੋਂ ਵੀ ਇੰਟਰਵਿਊ ਆਇਆ ਉਹਨੇ ਕਿਹਾ ਕਿ ਮੇਰੀ ਉਹਨੇ 500 ਫਿਲਮ ਇਹ ਕੰਮ ਕੀਤਾ, ਲੇਕਿਨ ਉਹ ਇਹੀ ਆਉਂਦੀ ਹੈ ਕਿ ਮੇਰੀ ਜ਼ਿੰਦਗੀ ਦੀ ਬਿਹਤਰੀਨ ਫਿਲਮ ਮੁਖੜਾ ਚੰਨ ਵਰਗਾ। ਇਹ ਗੱਲ ਅਬੀਰ ਸਾਹਿਬ ਦੇ, ਅਬੀਰ ਸਾਹਿਬ ਨੇ ਅੱਤ ਖੁਦਾ ਦਾ ਵੈਰ, ਬਾਬਲ ਦਾ ਵਿਹੜਾ, ਭਾਈਚਾਰਾ, ਬਸ਼ੀਰਾ, ਯਾਨੀ ਜੀਦਾਰ, ਬਰਿਆਮ, ਬਹੁਤ ਸਾਰੇ ਫਿਲਮਾਂ ਬਹੁਤ ਅੱਛਾ ਕੰਮ ਕੀਤਾ, ਲੇਕਿਨ ਹਬੀਬ ਸਾਹਿਬ ਵੀ ਕਹਿੰਦੇ ਨੇ ਕਿ ਮੇਰੀ ਜ਼ਿੰਦਗੀ ਦੀ ਬਿਹਤਰੀਨ ਫਿਲਮ ਮੁਖੜਾ ਚੰਨ ਵਰਗਾ ਹੈ। ਬਿਲਕੁਲ, ਮੈਂ ਅਗਰ ਇਜਾਜ਼ਤ ਦਿੱਤੇ ਮੈਂ ਵੀ ਬੋਲ ਪਾਂ। ਇਹ ਪ੍ਰੋਗਰਾਮ ਸੀ ਤਾਰਿਕ ਅਜ਼ੀਜ਼ ਸਾਹਿਬ ਦਾ, ਤਾਂ ਉਹਦੇ 'ਚ ਐਜ਼ ਅ ਗੈਸਟ ਆਈ ਸੀ ਨਗਮਾ ਬੇਗਮ, ਔਰ ਉਹਨਾਂ ਕਿਹਾ ਕਿ ਮੈਡਮ ਤੁਹਾਡੀ ਮੁਖੜਾ ਚੰਨ ਵਰਗਾ ਬਹੁਤ ਅੱਛੀ ਫਿਲਮ ਹੈ, ਅਗਰ ਮੈਂ ਕੋਈ ਫਿਲਮ ਬਣਾਵਾਂਗਾ ਤਾਂ ਕੰਮ ਕਰੋਗੇ? ਫਿਰ ਉਹਨਾਂ ਕਿਹਾ ਜੀ ਤੁਸੀਂ ਤਾਰਿਕ ਸਾਹਿਬ ਫਿਲਮ ਬਣਾਓ, ਮੈਂ ਫ੍ਰੀ ਕੰਮ ਕਰਾਂਗੇ ਤੁਹਾਡੇ ਫਿਲਮ ਦੇ ਵਿੱਚ। ਬੜਾ ਅੱਛਾ ਯਾਦਗਾਰ ਹੈ, ਅੱਜ ਵੀ ਚੀਜ਼ ਯਾਦ ਹੈ ਮੈਨੂੰ। ਬੜਾ ਵਹੀ ਸਾਹਿਬ ਇਹਦੇ ਡਾਇਰੈਕਟਰ ਸਨ, ਬਾਬਾ ਜੀ ਚਿਸ਼ਤੀ ਦਾ ਮਿਊਜ਼ਿਕ ਸੀ, ਅਤੇ ਮਿਊਜ਼ਿਕ ਵੀ ਕਮਾਲ ਸੀ। ਜਿਹੜੀ ਉਹਦਾ ਪਹਿਲਾ ਗਾਣਾ ਸੀ ਮੁਖੜਾ ਚੰਨ ਵਰਗਾ, ਹਬੀਬ ਸਾਹਿਬ ਜਦੋਂ ਆਉਂਦੇ ਨੇ ਸੋਨਾ ਚਾਂਦੀ ਵਿੱਚ ਮਿਲਾ ਕੇ ਸਾਰੀਆਂ ਹੂਰਾਂ ਕੋਲ ਬਿਠਾ ਕੇ ਰੱਬ ਨੇ ਘੜਿਆ ਰੀਝਾਂ ਲਾ ਕੇ ਉਹ ਮੁਖੜਾ ਚੰਨ ਵਰਗਾ, ਬਹੁਤ ਕਮਾਲ ਗੀਤ ਹੈ। ਫਿਲਮ ਫੁੱਲ ਬੁਲੰਦੀ 'ਤੇ ਹੁੰਦੀ ਹੈ। ਫਿਰ ਇਹਦਾ ਜਿਹੜਾ ਗਾਣਾ ਸੀ ਬਣ ਗਿਆ ਫੁੱਲ ਗੁਲਾਬ ਦੇ ਅੱਜ ਗੋਰੀਆਂ ਬਾਹਾਂ, ਜ਼ਬਰਦਸਤ, ਇਹ ਦੋਵੇਂ ਹਾਰ ਸਿੰਘ ਹਾਰਦੇ ਮੈਂ ਤੇਰੇ ਗਲ ਵਿੱਚ ਪਾਵਾਂ, ਮਿਲਿਆ ਮੁੱਤਾਂ ਬਾਅਦੋਂ ਤੇਰੇ ਸਦਕੇ ਜਾਵਾਂ। ਬਹੁਤ ਸ਼ਾਨਦਾਰ ਨੂਰ ਜਹਾਂ ਦੀ ਆਵਾਜ਼ ਵਿੱਚ ਬਹੁਤ ਸ਼ਾਨਦਾਰ ਗਾਣਾ ਸੀ। ਫਿਰ ਇਸ ਨੂੰ ਜਿਹੜਾ ਗਾਣਾ ਸੀ ਰੂਨਾ ਲੈਣਾ ਦੀ ਆਵਾਜ਼ ਵਿੱਚ, ਸੱਜਣਾ ਤੂੰ ਆ ਜਾਵੀਂ, ਤੂੰ ਆ ਜਾਵੀਂ ਸੱਜਣਾ, ਲੈ ਕੇ ਦਿਲ ਵਿੱਚ ਮੇਰਾ ਪਿਆਰ,
ਪੁਰਾਣੀ ਤੇ ਪਿਕਚਰਾਈਜ਼ ਗੱਲ ਬਣਵਾ ਵਾਹ ਹਾਂ ਜਦੋਂ ਕਹਿੰਦੀ ਹੈ ਨਾ ਬਿਲਕੁਲ ਬਹੁਤ ਜ਼ਬਰਦਸਤ ਹੁੰਦੇ ਸਜਣਾ ਆਣੀ ਹੈ ਇੱਥੇ ਤੇਰੇ ਨਾਲ ਬਹਾਰ ਵਾਹ ਕੋਈ ਕਮਾਲ ਹੈ ਨਾ ਝੁੰਗੇ ਨਾ ਝਾਂਜਰ ਅੜਿਆ ਨਾ ਝੂਬਰ ਨਾ ਵੰਗਾ ਮੈਨੂੰ ਤੇਰੀ ਲੋੜ ਸੋਹਣਿਆ ਹੋਰ ਮੈਂ ਕੁਝ ਨਾ ਮੰਗਾਂ ਚੱਲਿਆ ਮਾਈਆ ਇਸ ਕਮਲੀ ਦਾ ਤੂੰ ਹੈ ਹਾਰ ਸ਼ਿੰਗਾਰ ਵੇ ਬਹੁਤ ਸ਼ਾਨਦਾਰ ਗਾਣਾ ਸੀ ਜ਼ਬਰਦਸਤ ਬਹੁਤ ਹੀ ਮਤਲਬ ਰਾਣੀ ਨੇ ਜਦੋਂ ਰਾਣੀ ਬੋਲਿਆ ਸਤ ਬਿਸਮਿਲਾ ਆਇਆਂ ਨੂੰ ਬਹੁਤ ਸ਼ਾਨਦਾਰ ਗਾਣਾ ਦੇ ਜਿਹੜੇ ਜਿਹੜੇ ਰਾਹੋਂ ਆਇਆ ਚੁੰਮਲਾ ਉਹਨਾਂ ਥਾਵਾਂ ਨੂੰ ਕਮਾਲ ਕੀਤਾ ਬਹੁਤ ਸ਼ਾਨਦਾਰ ਮਤਲਬ ਫਿਰ ਇੱਕ ਜ਼ਿੰਦਗੀ ਦੇ ਦੁੱਖ ਹਜ਼ਾਰ ਅੱਖੀਆਂ ਰੋਵਨ ਜ਼ਾਰੋ ਜ਼ਾਰ ਸੈਡ ਸੌਂਗ ਸੀ ਬਹੁਤ ਸ਼ਾਨਦਾਰ ਫਿਲਮ ਸੀ ਨਗਮਾ ਤੋਂ ਇਸ ਤੋਂ ਇਲਾਵਾ ਯੂਸਫ ਖਾਨ ਨੇ ਬੜਾ ਅੱਛਾ ਕੰਮ ਕੀਤਾ ਹੈ ਫਿਰ ਰਾਣੀ ਦਾ ਕਮਾਲ ਕੰਮ ਸੀ ਫਿਰ ਮਦਰ ਸ਼ਾਹ ਦਾ ਕਮਾਲ ਕੰਮ ਸੀ ਮਨੋਵਰ ਜ਼ਰੀਮ ਅਤੇ ਫਨ ਦੀ ਬੁਲੰਦੀਆਂ ਉਹਨੇ ਅਹਿਸਾਸ ਆ ਕੇ ਮਾਰਿਆ ਹੈ ਫਿਲਮ ਬਿਨਾਂ ਨੂੰ ਮੇਰਾ ਅੱਲਾ ਦੀ ਤਾਂ ਆ ਰਿਹਾ ਕਦੋਂ ਆਏਗਾ ਅੱਲਾ ਦੀ ਤਾਂ ਨਾਮ ਵਾਰ ਵਾਰ ਫਿਲਮ ਨੇ ਲੋਕ ਹੱਸ ਹੱਸ ਦੂਰੇ ਹੁੰਦੇ ਜਾਂਦੇ ਨੇ ਇਸ ਫਿਲਮ ਦੇ ਮਿਊਜ਼ਿਕ ਤੋਂ ਅਤੇ ਜਿਹੜਾ ਮਿਊਜ਼ਿਕ ਸੀ ਇਸ ਫਿਲਮ ਦਾ ਉਹ ਤਾਂ ਬਹੁਤ ਹੀ ਕਮਾਲ ਸੀ ਬਾਬਾ ਜੀ ਸ਼ੀਤੀ ਦਾ ਫੁੱਲ ਮਤਲਬ ਹੈ ਨਾ ਉਹਦਾ ਗਾਣਾ ਸੀ ਨਗਮਾ ਨੇ ਬੋਲਿਆ ਪਿਆਰ ਹੁਣ ਹੱਦੋਂ ਵੱਧ ਗਿਆ ਹੈ ਇਹਦਾ ਕੋਈ ਕਰ ਲੈ ਚਾਰਾ ਆਉਂਦਿਆ ਵੇ ਦਿਲਦਾਰਾ ਵੇ ਕੱਲਿਆ ਨਹੀਂ ਗੁਜ਼ਾਰਾ ਬਿਲਕੁਲ ਜਦੋਂ ਆਉਂਦੀ ਹੈ ਹੁਣ ਇਹ ਜਵਾਨੀ ਮੰਨਦੀ ਨਹੀਂ ਆਖਾ ਛੇਤੀ ਛੇਤੀ ਬਣ ਜਾ ਤੂੰ ਚੰਨਾ ਇਹਦਾ ਰੱਖਾ ਵੇ ਜੇ ਤੂੰ ਕੁਝ ਨਾ ਕੀਤਾ ਵੇ ਮੈਂ ਕਹਿਣਾ ਨਹੀਂ ਉਹ ਦੁਬਾਰਾ ਆਉਂਦਿਆ ਵੇ ਦਿਲਦਾਰਾ ਵੇ ਕੱਲਿਆ ਨਹੀਂ ਗੁਜ਼ਾਰਾ ਜ਼ਬਰਦਸਤ ਉਹ ਜ਼ਬਰਦਸਤ ਫਿਲਮ ਸੀ ਖਾਸ ਕਰ ਜਦੋਂ ਯੂਸਫ ਖਾਨ ਪਿੰਡੇ ਚ ਆਉਂਦਾ ਅਤੇ ਪਿੰਡ ਦੇ ਖੂਹ 'ਚ ਪਾਣੀ ਭਰਦੇ ਹੁੰਦੇ ਬੀਬੀਆਂ ਗੱਲਾਂ ਕਰਦੀਆਂ ਲੈ ਉਹ ਬਗੈਰ ਤਾਂ ਹੁੰਦਾ ਹੀ ਪਿਆ ਇਹਦੀ ਭੈਣ ਚਿੱਟੇ ਦਿਨ ਘਰੋਂ ਨੱਸ ਗਈ ਹੈ ਪਿਓ ਇਹਦੇ ਨੇ ਫਾਂਸੀ ਲੈ ਲਈ ਯੂਸਫ ਖਾਨ ਸੁਣ ਕੇ ਹੈਰਾਨ ਹੁੰਦਾ ਕਿ ਮੈਂ ਕਿਹੜੇ ਪਿੰਡ ਆ ਗਿਆ ਮੇਰੇ ਘਰ ਦੀਆਂ ਗੱਲਾਂ ਮੁੰਡੇ ਪਤਾ ਨਹੀਂ ਮੇਰਾ ਪਿਓ ਫਾਹ ਲੈ ਕੇ ਮਰ ਗਿਆ ਮੇਰੀ ਭੈਣ ਨੱਸ ਗਈ ਬੜੇ ਜ਼ਬਰਦਸਤ ਸੀਨ ਸਨ ਉਹ ਇਸ ਫਿਲਮ ਦੇ ਫਿਰ ਇੱਕ ਹੋਰ ਬੜਾ ਸੀਨ ਬੜਾ ਜ਼ਬਰਦਸਤ ਸੀ ਜਦੋਂ ਨਗਮਾ ਨੂੰ ਪਤਾ ਲੱਗਦਾ ਕਿ ਮੇਰਾ ਭਰਾ ਥਾਣੇਦਾਰ ਬਣ ਗਿਆ ਥਾਣੇਦਾਰ ਬਣ ਕੇ ਉਹ ਪਿੰਡ ਆਇਆ ਅਤੇ ਨਗਮਾ ਰਾਤ ਨੂੰ ਆਉਂਦੀ ਹੈ ਰਾਣੀ ਦੇ ਘਰ ਅਤੇ ਆ ਕੇ ਰਾਣੀ ਨੂੰ ਜਗਾ ਕੇ ਪੁੱਛਦੀ ਹੈ ਨਹੀਂ ਮੇਰਾ ਭਰਾ ਜਦੋਂ ਆਇਆ ਸੀ ਪਿੰਡੇ 'ਚ ਥਾਣੇਦਾਰ ਦੀ ਵਧੀ ਕਿਵੇਂ ਦਾ ਲੱਗਦਾ ਸੀ ਉਹਨੇ ਕਿਹਾ ਗੱਲ ਇਹ ਕਿ ਮੇਰੇ ਪਿਓ ਨੇ ਉਹਨਾਂ ਨੂੰ ਇੰਨਾ ਕੁ ਬਿਸਤ ਕਰਕੇ ਦਲੀਲ ਕਰਕੇ ਕੱਢਿਆ ਨਾਲੇ ਮੇਰੀਆਂ ਅੱਖਾਂ 'ਚ ਆਂਸੂ ਵੀ ਇੰਨੇ ਸਨ ਕਿ ਮੈਂ ਉਹਨੂੰ ਖੁੱਲ੍ਹ ਕੇ ਵੇਖ ਨਹੀਂ ਸਕੀ ਤੇਰਾ ਭਰਾ ਥਾਣੇਦਾਰ ਦੀ ਵਰਦੀ 'ਚ ਕਿਵੇਂ ਦਾ ਲੱਗਦਾ ਸੀ ਫਿਲਮ ਦਾ ਇੱਕ ਹੋਰ ਬੜਾ ਸੀਨ ਬੜਾ ਜ਼ਬਰਦਸਤ ਸੀ ਫਿਲਮ ਦੇ ਐਂਡ 'ਚ ਜਦੋਂ ਸਭ ਤੋਂ ਮਤਲਬ ਯੂਸਫ ਖਾਨ ਦਾ ਥਾਣੇਦਾਰ ਹੁੰਦਾ ਉਹ ਮੁੰਡਾਸੇ ਲੈਂਦਾ ਹੁੰਦਾ ਤੂੰ ਲਾਓ ਮੁੰਡਾਸੂ ਮੁੰਡਾਸਾ ਡਾਕੂਆ ਉਹ ਆਉਂਦੇ ਮੇਰਾ ਮੁੰਡਾਸਾ ਤੂੰ ਆਪ ਲਾ ਮੈਂ ਨਹੀਂ ਲੈਣਾ ਯੂਸਫ ਖਾਨ ਹੋ ਕੇ ਮੁੰਡਾਸਾ ਲੈਂਦਾ ਅਤੇ ਵਿੱਚੋਂ ਉਹਦੀ ਭੈਣ ਨਿਕਲ ਆਉਂਦੀ ਹੈ ਨਗਮਾ ਅਤੇ ਉਹ ਵੇਖ ਕੇ ਇਹ 'ਚ ਹੈਰਾਨ ਹੁੰਦਾ ਆਉਂਦਾ ਕੰਮੋਂ ਤੂੰ ਆਉਂਦੀ ਹੈ ਵੇ ਇਤਬਾਰ ਕਰ ਲਿਆ ਕਿ ਮੈਂ ਚਿੱਟੇ ਦਿਨ ਕਾਲਜਾਂ ਨੱਸੀ ਨਹੀਂ ਸਾਂ ਬਲਕਿ ਇਹ ਚੌਰੀ ਦੇ ਮਦਰ ਸ਼ਾਹ ਦੇ ਸਾਰੇ ਕਾਰਨਾਮੇ ਸਨ ਉਹਨੇ ਜੋ ਜੋ ਸਾਡੇ ਪਿਓ ਨੂੰ ਫਾਂਸੀ ਚਾੜਿਆ ਉਹਨੂੰ ਮਤਲਬ ਮਾਰਿਆ ਫਿਰ ਮੈਨੂੰ ਨਸਾਇਆ ਪਿੰਡ 'ਚੋਂ ਇਹ ਸਾਰੇ ਸਨ ਪਰ ਬੜੀ ਹੀ ਸ਼ਾਨਦਾਰ ਫਿਲਮ ਸੀ ਅਤੇ ਚੱਲੀ ਵੀ ਬੜੀ ਇਹਨੇ ਬਹਿਜਾ ਕਰਾਈ ਦੀ ਸਾਡੇ ਵਿਸਾਖੀ ਦੇ ਮੇਲੇ 'ਤੇ ਹਰ ਸਾਲ ਆਉਂਦੀ ਸੀ ਇੰਨਾ ਬਾਅਦ ਬਹੁਤ ਕਾਮਯਾਬ ਫਿਲਮ ਸੀ ਬਹੁਤ ਵੱਡੀ ਫਿਲਮ ਸੀ ਜੀ ਅਰਸ਼ਦ ਖੋਖਰ ਸਾਹਿਬ ਤੁਸੀਂ ਅੱਜ ਇਸ ਪ੍ਰੋਗਰਾਮ ਦੇ ਵਿੱਚ 1969 ਦੀ ਫਿਲਮਾਂ ਦੇ ਬਾਰੇ ਬੜੇ ਤਫਸੀਲ ਨਾਲ ਸਾਨੂੰ ਜਾਣਕਾਰੀ ਦਿੱਤੀ ਬੜਾ ਅੱਛਾ ਲੱਗਾ ਉਮੀਦ ਹੈ ਕਿ ਸਾਡੇ ਨਾਜ਼ਰੀਨ ਨੂੰ ਵੀ ਇਹ ਪ੍ਰੋਗਰਾਮ ਬੜਾ ਅੱਛਾ ਲੱਗਾ ਬੜਾ ਪਸੰਦ ਆਇਆ ਹੋਗਾ ਨਾਜ਼ਰੀਨ ਅਗਲੇ ਪ੍ਰੋਗਰਾਮ ਦੇ ਵਿੱਚ ਦੁਬਾਰਾ ਤੁਹਾਡੀ ਖਿਦਮਤ 'ਤੇ ਹਾਜ਼ਰ ਹੋਵਾਂਗੇ ਅਗਰ ਤੁਸੀਂ ਕੁਝ ਫਰਮਾਇਸ਼ ਕਰਨਾ ਚਾਹੁੰਦੇ ਹੋ ਅਤੇ ਤੁਹਾਡਾ ਹੁਕਮ ਸਾਡੇ ਵਾਸਤੇ ਬੜਾ ਮੁਕੱਦਮ ਰੱਖਦਾ ਸਾਡਾ ਅਸੀਂ ਸਾਡੇ ਵਾਸਤੇ ਬੜੀ ਰਿਸਪੈਕਟ ਹੈ ਆਨਰ ਹੈ ਕਿ ਤੁਸੀਂ ਪ੍ਰੋਗਰਾਮ ਵੇਖਦੇ ਹੋ ਮੁਹੱਬਤ ਦਾ ਇਜ਼ਹਾਰ ਕਰਦੇ ਹੋ ਫਰਮਾਇਸ਼ ਕਰਦੇ ਹੋ ਬੜਾ ਅੱਛਾ ਲੱਗਦਾ ਅਤੇ ਅਗਲੇ ਪ੍ਰੋਗਰਾਮ ਦੇ ਵਿੱਚ ਦੁਬਾਰਾ ਤੁਹਾਡੀ ਖਿਦਮਤ 'ਤੇ ਹਾਜ਼ਰ ਹੋਵਾਂਗੇ ਆਪਣੇ ਮੇਜ਼ਬਾਨ ਅਕਰਮ ਰਾਠੋਂ ਇਜਾਜ਼ਤ ਦਿਓ ਰੱਬ ਰਾਖਾ।